जलाना होगा, अंधेरों को कोसने से कुछ नहीं होगा, अपने हिस्से का दिया खुद को जलाना होगा। गुड मॉर्निंग सारियां नूं, गुड मॉर्निंग, सत श्री अकाल, सत श्री अकाल, नमस्कार, नमस्कार। दोस्तों मेरा नाम निर्मल सिंह ब्राड, पिंड सहमपाल, डिस्ट्रिक्ट सरसा, हरियाणा। तो कैरियर की आप गल करिए, इंडस्ट्री तो पहला भी नैटवर्क इंडस्ट्री के काम किया, क्योंकि मैं जट सिख फैमिली तो बिलोंग करता, असी खेतीबाड़ी ज़्यादा करते, मेरे को अपने को घर की 35 किलो जमीन हैगी है, तो मैं बी ए ग्रैजुएशन की हुई है, क्योंकि हर एक इंसान में एक जिंदगी दे चा हों भी पढ़ लिख के मैं कि बन जूँगा, बहुत वधिया नौकरी मिल जूगी, तो चंगे पैसे घर आने लग गए। ये चा सानू भी चढ़िया, असी भी गए फार्म भरिया, पर फिर की वेख्या फार्म निकले ही दुआ लिया। तो दोस्तों उस तो बाद फिर प्राइवेट सैक्टर दे चले गए। रूम अभी भी किसी ने चेकआउट नहीं किया। तो दोस्तों उस तो बाद फिर प्राइवेट सैक्टर के चले गए। मैं बायो फर्टिलाइजर कैंसर कंपनी के जॉब की, वधिया सी, उत्थे भी अच्छी सैलरी लेंदे सीगे, पर कितने ना कितने दिमाग दे विच गल सी जिहड़े सपने आ वो इत्थों पूरे नहीं सी कर सकदे। 2009 दे विच इंडस्ट्री का दौर आया सीगा, शायद आप बहुत सारे लोगों ने इत्थे बीमे करे भी होने हैं, पर उहदे विच वी इक स्यापा पै गया, असीं लोगों के बीमे कराए मुड़ के पैसे घट गए। जो देखा हो जाता है जिन्हें 40 भरे से 30 मिले, उस तो बाद इंडस्ट्री जोड़ा कि छट गए। उस तो बाद मेरी मुलाकात 2012 के सरदार मनजीत सिंह जी ने हुई, उन्होंने वास्ते जबरदस्त रैपिंग, उन्होंने सबू दसिया भी जी कोई नैटवर्क इंडस्ट्री है, इसके अकॉर्डिंग असं बहुत वजिए जाने कि पैसा कमा सकते हैं। ठीक है, तो दोस्तों मेरा बचपन का सुपना होता सगा भी मैं बहुत बड़ा अपनी जिंदगी दे विच बनना चाहता, सब तो पहला मैं सिंगर बनना चाहता सगा, पर किसी कारणवश जिहड़ा की है वो सपना अपना नहीं पूरा होया, पर माइक का खड़ा आप अभी नहीं छड़ते जिते मिल गए। तो दोस्तों वो सपना जिहड़ा कि नहीं पूरा होया, पर मैं हुण भी करूँगा लग्या होया। उस तो बाद सर इन्हां नाल मेरी मुलाकात हुई, तो असी एक कंपनी के इकट्ठे ने काम किया, बड़ा जोर लाया, पैसे भी कमाए, ऐसी गल नहीं है, पर फिर वेखे कंपनी भज गई। फिर कंपनी भज गई, असी एस्टेट तो लोग एस्टेट बड़ा से आप जुड़े हुए। उस तो बाद दोस्तों फिर इस चीज़ को छड़ दिता। उस तो बाद फिर मैं अपनी एक ही चीज़ होती है, अभी तक स्वामी ने भी गल नहीं करते। उस तो बाद दोस्तों जो कि भी कामयाबी नहीं मिली तो फिर साढ़े के जटा के रिवाज होंगे क्या दब के वाह दे राज के खा। हाँ, और मैं बहुत घरों पैसे भी खराब कर चुका सी, घर के भी मेरे तो बहुत तंग सके। ठीक है, वो कहते हूँ एवं नहीं गल बननी, तो इधर आ जाते मैंने रूढ़ी पाँव लाता। हूँ थोड़ू पता ही है जो रूढ़ी कि भैड़ी चीज़ है, ये बहुत तगड़ी बीमारी है, तो गिट्टे मचन लग जाते हैं, तो तीन दिन तक मेरे गिट्टे मची गए। मैं यार तो बड़ा ही किस्म का गप छिड़ गया, तो मैं ये कम आप नहीं करना, तो कुछ ना कुछ होर करांगे, चलो हम वक्त के नाल बंदे नूं करना ही पैंदा। उस तो बाद दोस्तों मैं अज बहुत सारे लोगों नूं ये देखता होगा भी बंदा चंगी कोट पैंट पा के चंगी गल्लां भी सुनाउंदा है। प्रोफेशन बारे भी मैं गल करा, तो इस तो पहला जो सा प्रोफेशन एग्रीकल्चर के नाल जुड़िया हुंदा, सब तो फेवरेट चीज़ होंदी है बंदे वास्ते पट्ठे पाउणा, वो सबसे बेटर है। तो दोस्तों खुली निकर विच तूड़ी, ठीक है, तो सिर च भी तूड़ी, तो देखण तो मतलब भी बड़े बुरा हाल हुंदा सीगा। फिर असं आख्या भी यार ये तो जमें काम टेढ़ा हो गया। उस तो बाद मैं 2015 के फोन किया, मैं क्या सर जी को कंपनी कंपनी लगो कोई दबारे आप कुछ गल फिट करिए, काम बहुत कसूता जितने फस गए, कोई इधर पास खोला पूछ मार दिया, कोई इधरों मार दिया, मैं क्या हाल बुरे तो सर कहते ठीक है, कोई ना कोई रुजगार फिट कर दे, भी उत्थे जॉब जूब कर लग गए इस कंपनी के उत्ते। उस तो बाद मेरा एक्सीडेंट हो गया बाइक के उत्ते, L5 L4 जोड़े बन गए है वो नपे गए, मेरी लत्त सुक गई, तो स्पेयर पट्टा हो गया सारा एक साइड। तो उस तो बाद फिर मैं कहता काम जमा गलत हो गया, मैं लगभग 8 महीने बेड पर रैसट की मेरा पता लैन वास्ते आए, तो कहते निर्मल सिंह काम तो बड़ा खराब हो गया, मैं MRI वगैरह कराइया मेडिसन ले पर नहीं गल बनती, डॉक्टर कहता सी ऑपरेशन करना पऊगा, तो मैं क्या ऑपरेशन तो नहीं करवाया यार, छोटी उम्र के ऑपरेशन जोड़ा कि सक्सैसफुल नहीं है।
ਉਸ ਤੋਂ ਬਾਅਦ ਫਿਰ ਮੈਂ ਬੈੱਡ 'ਤੇ ਹੀ ਪਿਆ ਸੀ ਅਤੇ ਇੱਕ ਦਿਨ ਸਰ ਦਾ ਫੋਨ ਆਇਆ, ਕਹਿੰਦੇ ਯਾਰ ਐਵੇਂ ਕਰਕੇ ਵੀ ਇੱਕ ਹੈ ਕੰਪਨੀ, ਮੈਂ ਖੋਜ ਕੱਢੀ ਕੋਈ ਨਵੀਂ ਅਤੇ ਆਪਾਂ ਚੱਲਣਾ ਹੈਗਾ। ਮੈਂ ਇੱਥੇ ਰਾਏਕੋਟ ਮੈਡੀਸਨ ਲੈਣ ਵਾਸਤੇ ਆਉਂਦਾ ਸੀ ਆਪਣੀ ਇਹਦੀ ਮਣਕਿਆਂ ਦੀ ਰਾਣੂ ਹੋਸਪਿਟਲ ਵਿੱਚ ਹੋਮੋਪੈਥੀ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਸਾਡੀ ਮੁਲਾਕਾਤ ਸਰਦਾਰ ਦਲਜੀਤ ਸਿੰਘ ਜੀ ਦੇ ਨਾਲ ਕਰਵਾਈ, ਅਤੇ ਉਹਨਾਂ ਵਾਸਤੇ ਆਪਾਂ ਇੱਕ ਜ਼ਬਰਦਸਤ ਸਨੈਪਿੰਗ ਕਰ ਸਕਦੇ ਹਾਂ। ਅਤੇ ਸਰ ਨੇ ਸਾਨੂੰ ਬੜਾ ਹੀ ਵਧੀਆ ਤਰੀਕੇ ਨਾਲ ਦੱਸਿਆ ਵੀ ਜਿਹੜੀ ਨੈੱਟਵਰਕ ਇੰਡਸਟਰੀ ਦੇ ਵਿੱਚ ਆਪਾਂ ਸਕਸੈਸਫੁੱਲ ਨਹੀਂ ਹੁੰਦੇ ਉਹਦਾ ਸਭ ਤੋਂ ਬੜਾ ਕਾਰਨ ਕੀ ਹੈ, ਸਾਰਿਆਂ ਨੂੰ ਦੱਸਦੇ ਹੋਣੇ ਕਿ ਦੱਸਾਂ, ਪਤਾ ਹੀ ਹੈ। ਕੰਪਨੀ ਦੀ ਪ੍ਰੋਫਾਈਲ ਬਹੁਤ ਵਧੀਆ ਹੋਣੀ ਚਾਹੀਦੀ ਹੈ, ਕੰਪਨੀ ਦਾ ਪ੍ਰੋਡਕਟ ਬਹੁਤ ਵਧੀਆ ਹੋਣਾ ਚਾਹੀਦਾ ਕਿਉਂਕਿ ਲੋਕਾਂ ਨੂੰ ਆਪਾਂ ਜਾ ਕੇ ਵੇਚਣਾ ਪ੍ਰੋਡਕਟ ਹੀ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਉਹਦਾ ਰੇਟ ਵਧੀਆ ਹੋਣਾ ਚਾਹੀਦਾ ਵੀ ਬੰਦਾ ਖਰੀਦ ਸਕੇ, ਇਹ ਨਾ ਹੋਵੇ ਆਪਾਂ ਜੇਬ 500 ਦੀ ਪੇਸਟ ਲੈ ਕੇ ਜਾ ਲਈਏ ਅਤੇ 500 ਅਗਲੇ ਦੇ ਸਾਲ 'ਚ ਲਾਉਣੀਆਂ ਹੁੰਦੀਆਂ 500 ਦੀਆਂ। ਤਾਂ ਉਸ ਤੋਂ ਬਾਅਦ ਫਿਰ ਉਹਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਵੀ ਦੁਬਾਰੇ ਵੀ ਬੰਦਾ ਲਵੇ। ਉਸ ਤੋਂ ਬਾਅਦ ਉਹਦੇ ਵਿੱਚ ਪਲਾਨ ਜਿਹੜਾ ਕਿ ਪਲਾਨ ਵਧੀਆ ਹੋਣਾ ਚਾਹੀਦਾ ਵੀ ਬੰਦੇ ਨੂੰ ਪੈਸੇ ਵੀ ਆ ਸਕਣ। ਉਸ ਤੋਂ ਬਾਅਦ ਫਿਰ ਗਰੁੱਪ ਵਧੀਆ ਹੋਣਾ ਚਾਹੀਦਾ, ਜਿਵੇਂ ਅਸੀਂ ਟੀਮ ਚੈਂਪੀਅਨ ਦੇ ਨਾਲ ਆਪਾਂ ਸਾਰੇ ਜਣੇ ਜੁੜੇ ਹੋਏ ਹਾਂ, ਠੀਕ ਹੈ। ਅਤੇ ਗਰੁੱਪ ਵੀ ਜ਼ਬਰਦਸਤ ਹੋਣਾ ਚਾਹੀਦਾ, ਇਹ ਚਾਰ ਗੱਲਾਂ ਜਿਹੜੀਆਂ ਕਿ ਬੜੀਆਂ ਜ਼ਰੂਰੀ ਹੁੰਦੀਆਂ ਨੇ। ਅਤੇ ਮੈਂ ਕਿਹਾ ਸਰ ਜੀ ਪੈਸੇ ਕਿੰਨੇ ਲੱਗਣਗੇ, ਕਹਿੰਦੇ ਉਦੋਂ 750 ਰੁਪਇਆ ਲੱਗਦਾ ਹੁੰਦਾ ਸੀ, ਕਹਿੰਦੇ 750 ਰੁਪਇਆ ਲੱਗੂਗਾ। ਮੈਂ ਸਰ ਫਿਰ ਤਾਂ ਕੰਮ ਠੀਕ ਹੀ ਹੈ, ਮੈਂ ਕਿਹਾ ਦਵਾਈ 'ਚ ਗਿਣੇ ਜਾਣਗੇ। ਉਸ ਤੋਂ ਬਾਅਦ ਭਰ ਕੇ ਫਾਰਮ ਕੰਮ ਸ਼ੁਰੂ ਕੀਤਾ, ਪਰ ਮੇਰਾ ਫਿਰ ਵੀ ਮਨ ਨਹੀਂ ਸੀ ਕਰਦਾ ਗਿਆ ਵੀ ਕੰਮ ਕਰੀਏ, ਕਿਉਂਕਿ ਇੱਕ ਤਾਂ ਸਿਹਤ ਦੀ ਸਾਥ ਦੇ ਰਹੀ ਸੀਗੀ। ਉਸ ਤੋਂ ਬਾਅਦ ਸਰ ਕਹਿੰਦੇ ਵੀ ਚਲੋ ਮੈਂ ਤੁਹਾਡੇ ਕੋਲ ਆ ਰਿਹਾ, ਅਤੇ ਮਨਜੀਤ ਸਰ ਮੈਨੂੰ ਕਹਿੰਦੇ ਫੋਨ ਕਰਿਆ ਵੀ ਕਹਿੰਦੇ ਦਲਜੀਤ ਸਰ ਆ ਰਿਹਾ। ਮੈਂ ਕਿਹਾ ਸਰ ਜੀ ਮੇਰੀ ਆਤਮਾ ਨਹੀਂ ਮੰਨਦੀ, ਹੁਣ ਆਪਾਂ ਠਹਿਰ ਕੇ ਨਹੀਂ ਕਰਾਂਗੇ। ਉਸ ਤੋਂ ਬਾਅਦ ਕਹਿੰਦੇ ਚਲੋ ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਸਰ ਦਾ ਇੱਕ ਦਿਨ ਫਿਰ ਫੋਨ ਆਇਆ ਲਗਭਗ 20 ਦਿਨਾਂ ਬਾਅਦ, ਅਤੇ ਮੈਨੂੰ ਕਹਿੰਦੇ ਵੀ ਨਿਰਮਲ ਸਿੰਘ ਅੱਜ ਤਾਂ ਫਿਰ ਆਪਾਂ ਨੂੰ ਸਰ ਆ ਰਿਹਾ ਅਤੇ ਕੁਛ ਨਾ ਕੁਛ 2-4 ਬੰਦੇ ਤਾਂ ਮਿਲਾਉਣੇ ਪੈਣੇ ਆ। ਮੈਂ ਕਿਹਾ ਸਰ ਜੀ ਚਲੋ ਠੀਕ ਹੈ ਤੁਸੀਂ ਆ ਜਾਓ ਫਿਰ ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਦੂਰ ਤਾਂ ਕਿਤੇ ਜਾਣਾ ਨਹੀਂ, ਠੀਕ ਹੈ, ਅਤੇ ਮੈਂ ਨੇੜੇ ਪਿੰਡ ਦੇ ਵਿੱਚ ਦੇਖਦਾ ਕੋਈ ਇੱਕ ਦੋ ਬੰਦੇ, ਹੈ ਨਾ। ਅਤੇ ਮੈਂ ਪ੍ਰੋਡਕਟਾਂ ਬਾਰੇ ਤਾਂ ਪਤਾ ਸੀਗਾ, ਤੁਹਾਡੀ ਨੌਲੇਜ ਲਈ ਸੀ, ਇੰਨੇ ਖਾਸ ਨਹੀਂ ਸੀ ਜਾਣਕਾਰੀ। ਉਸ ਤੋਂ ਬਾਅਦ ਮੈਂ ਕਿਹਾ ਚੱਲ ਬਾਪੂ ਕੋਲੇ ਚੱਲਦੇ ਹਾਂ, ਬਾਪੂ ਸਾਡਾ ਵਿਹਲਾ ਹੁੰਦਾ ਸੀ, ਇੱਕ ਮੈਂ ਵਿਹਲਾ ਸੀ, ਇੱਕ ਬਾਪੂ ਵਿਹਲਾ ਸੀ, ਅਤੇ ਉਹਦੇ ਬੇਟੇ ਬਾਹਰ ਰਹਿੰਦੇ ਨੇ ਫੋਰਨ ਦੇ ਵਿੱਚ, ਬਾਪੂ ਬੇਬੇ ਤੀਜਾ ਮੈਂ। ਉਸ ਤੋਂ ਬਾਅਦ ਅਸੀਂ ਵਿਹਲ 'ਚ ਬਾਬਾ ਜੀ ਕਹਿੰਦੇ ਵੀ ਚੱਲ ਚਾਹ, ਉਹ ਯਾਨੀ ਕਿ ਨਸ਼ਾ ਪੱਤਾ ਕਰਦੇ ਸੀਗੇ ਅਤੇ ਚਾਹ ਜ਼ਿਆਦਾ ਪੀਂਦੇ, ਲਗਭਗ ਕਿਲੋ ਚਾਹ ਪਰ ਡੇ ਪੀਂਦੇ ਨੇ ਉਹ, ਅਤੇ ਉਹਨਾਂ 'ਤੇ ਐਸਿਡ ਬਣਦਾ ਸੀ। ਅਤੇ ਮੈਂ ਚੱਲ ਵੀ ਸੋਚਿਆ ਦਿਮਾਗ ਦਾ, ਮੈਂ ਚੱਲ ਯਾਰ ਬਾਪੂ ਕੋਲੇ ਲੈ ਚੱਲਦੇ ਹਾਂ, ਸਾਨੂੰ ਹੋਰ ਤਾਂ ਬੰਦਾ ਆਪਾਂ ਨੂੰ ਕੋਈ ਲੱਭਿਆ ਨਹੀਂ। ਅਤੇ ਅਸੀਂ ਜਾਵੜੇ ਸਰ ਨੂੰ ਲੈ ਗਏ ਅਤੇ ਇਹ ਸਰ ਨੇ ਕਹਿੰਦੇ ਵੀ ਸਾਡੇ ਚਾਹ ਪੱਤੀ ਜਿਸ ਦੇ ਨਾਲ ਤੁਹਾਡਾ ਐਸਿਡ ਨਹੀਂ ਬਣਦਾ, ਅਤੇ ਬਾਪੂ ਕਿਨਾਂ ਦਾ ਚੱਲ ਫਿਰ ਐਂ ਕਰ ਤੂੰ ਪਾਈਆ ਲੈ ਲਾ। ਅਤੇ ਅਸੀਂ ਇਹਨਾਂ ਦਾ ਇੱਕ ਪੈਕਟ ਚਾਹ ਦਾ ਲੈ ਲਿਆ, ਪੀ ਕੇ ਪੀਤੀ। ਉਸ ਤੋਂ ਬਾਅਦ ਚਲੇ ਗਏ ਸਰ, ਕਿਹੜਾ ਜਿਹੜੇ ਚਲੇ ਗਏ ਮਨਜੀਤ ਸਰ ਜੀ ਦੇ ਕੋਲ, ਅਤੇ ਅਸੀਂ ਫਿਰ ਮੈਂ ਘਰ ਆ ਗਿਆ। ਉਸ ਤੋਂ ਬਾਅਦ ਅਸੀਂ ਦੂਸਰੇ ਦਿਨ ਉਸ ਚਾਹ ਦਾ ਡੈਮੋ ਕੀਤਾ, ਲਗਭਗ ਅਸੀਂ 10 ਵਾਰੀ ਚਾਹ ਬਣਾ ਕੇ ਪੀਤੀ, ਠੀਕ ਹੈ। ਪਰ ਬਾਪੂ ਜੀ ਦਾ ਤੇਜ਼ਾਬ ਨਹੀਂ ਬਣਿਆ, ਅਤੇ ਬਾਪੂ ਫਿਰ ਮੈਨੂੰ ਉਹਦਾ ਪੁੱਤ ਕਹਿੰਦਾ ਹੁਣ ਬੇਬੇ ਦਾ ਪਛਾਣ ਸਕਦੇ ਹਾਂ ਪਰ ਚਾਹ ਨਹੀਂ ਛੱਡਦੇ। ਹੁਣ ਕਹਿੰਦਾ ਆਪਾਂ ਲਗਭਗ ਕਹਿੰਦਾ ਕਿਲੋ ਚਾਹ ਲੈ ਲਾ, ਤਾਂ ਮੈਂ ਸਰ ਨੂੰ ਫੋਨ ਕੀਤਾ, ਮੈਂ ਕਿਹਾ ਸਰ ਜੀ ਐਂ ਕਰਿਓ ਤੁਸੀਂ ਨਾ 1 ਕਿਲੋ ਚਾਹ ਲੈ ਲਓ ਸ਼ਾਮ ਨੂੰ, ਠੀਕ ਹੈ। ਅਤੇ ਉਸ ਤੋਂ ਬਾਅਦ ਚਾਹ ਤੋਂ ਕੰਮ ਸ਼ੁਰੂ ਹੁੰਦਾ ਹੁੰਦਾ ਅੱਜ ਇੱਥੋਂ ਤੱਕ ਪਹੁੰਚਿਆ, ਅਤੇ ਅੱਜ ਮੈਂ 2.5 ਸਾਲ ਹੋ ਕੇ ਇਸ ਬਿਜ਼ਨਸ ਨੂੰ ਕਰਦੇ ਦੋਸਤੋ, 2.5 ਸਾਲਾਂ ਦੇ ਵਿੱਚ ਮੈਂ ਅੱਜ 22,05,986 ਰੁਪਏ ਲੈ ਚੁੱਕਿਆ, 12 ਲੱਖ ਰੁਪਏ ਦੀ ਇੱਕ ਹੌਂਡਾ ਦੀ WR ਦੀ ਗੱਡੀ ਇੱਥੇ ਲਈ ਹੈ। ਤਾਂ ਦੋਸਤੋ ਹੁਣ ਇਸ ਕੰਮ ਕਰਨ ਨੂੰ ਮਜ਼ਾ ਵੀ ਬਹੁਤ ਆ ਰਿਹਾ, ਜਿਵੇਂ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਦਾ ਵੀ ਪਹਿਲਾਂ ਜਦੋਂ ਆਪਾਂ GMW ਕੇ ਆਉਣਾ ਸੀ ਨਾ ਉਦੋਂ ਗੱਲ ਹੋਰ ਸੀ, ਪਰ ਮੇਰੇ ਹਿਸਾਬ ਨਾਲ ਹੁਣ ਕਿਸੇ ਦਾ ਵੀ ਜੀ ਨਹੀਂ ਕਰਦਾ ਹੈ ਨਾ ਜਾਣ ਨੂੰ, ਐਂ ਲੱਗਦਾ ਵੀ 2-4 ਦਿਨ ਹੋਰ ਰੱਖ ਲੈਣ। ਇਹ ਬਿਜ਼ਨਸ ਦੇ ਵਿੱਚ ਵੀ ਇਹ ਨਹੀਂ ਹੈ, ਤੁਸੀਂ ਲਗਾਤਾਰ 4 ਸਾਲ ਤੁਹਾਨੂੰ ਲਾਉਣੇ ਪੈਣੇ ਆ, 1 ਤੋਂ ਲੈ ਕੇ 5 ਸਾਲ ਖੜ੍ਹੇ ਰਹੋ। ਤੁਹਾਨੂੰ ਕੋਈ ਵੀ ਨਵੀਂ ਕੰਪਨੀ ਦਾ ਕੋਈ ਪਲਾਨ ਲੈ ਕੇ ਆਉਂਦਾ, ਕੋਈ ਕੁਛ ਵੀ ਕਰਕੇ ਆਉਂਦਾ, ਟਾਈਮ ਲੱਗਦਾ ਨੈਟਵਰਕ ਬਣਨ 'ਤੇ, ਪਰ ਅਸੀਂ ਗਰੰਟੀ ਕਰਦੇ ਹਾਂ ਵੀ ਜਿਹੜਾ ਬੰਦਾ 5 ਸਾਲ ਇਸ ਸਿਸਟਮ ਦੇ ਵਿੱਚ ਲਾ ਗਿਆ ਸਰ, ਆਉਣ ਵਾਲੇ ਟਾਈਮ 'ਚ ਉਸ ਬੰਦੇ ਨੂੰ ਪੈਸੇ ਦੀ ਟੈਨਸ਼ਨ ਬਿਲਕੁਲ ਹੀ ਲਾਈਫ 'ਚੋਂ ਖਤਮ ਹੋ ਜੂਗੀ। ਕਿਉਂਕਿ ਇਹ ਜਿਹੜੀਆਂ ਅੱਜ ਲੜਾਈਆਂ ਨੇ ਕਿ ਆਪਣੇ ਘਰਾਂ ਦੇ ਵਿੱਚ, ਇਹ ਕਿੰਨੇ ਪਰਸੈਂਟ ਦੇ, 50% ਦੀ ਲੜਾਈ ਉਹ ਪੈਸਿਆਂ ਦਾ ਕਰਕੇ ਹੁੰਦੀ ਹੈ। ਹਾਂ, ਮਾਂ ਪਿਓ ਨੂੰ ਇਹ ਲੱਗਦਾ ਵੀ ਮੇਰਾ ਬੱਚਾ ਮਾੜਾ, ਬੱਚੇ ਨੂੰ ਇਹ ਲੱਗਦਾ ਵੀ ਮੇਰਾ ਮਾਂ ਪਿਓ ਮਾੜਾ, ਕਿਉਂਕਿ ਸਪਨੇ ਦੋਨਾਂ ਦੇ ਪੂਰੇ ਨਹੀਂ ਹੁੰਦੇ, ਠੀਕ ਹੈ ਜੀ। ਤਾਂ 5 ਸਾਲ ਇਸ ਬਿਜ਼ਨਸ ਦੇ ਵਿੱਚ ਲਾਉਣੇ ਆ, ਸ਼ਿੱਦਤ ਦੇ ਨਾਲ ਕੰਮ ਕਰਨਾ, ਠੀਕ ਹੈ। ਅਤੇ ਬਹੁਤ ਵਧੀਆ ਇਹਦਾ ਰਿਸਪੋਂਸ ਤੁਹਾਨੂੰ ਆਊਗਾ, ਕਿਉਂਕਿ ਜਿਹੜਾ ਨੈਟਵਰਕ ਕ੍ਰੀਏਟ ਕਰਨਾ ਹੈਗਾ, ਮੈਂ ਸਾਰਿਆਂ ਨੂੰ ਇੱਕ ਹੀ ਮੈਸੇਜ ਦੇਣਾ ਚਾਹੂੰਗਾ, ਨੈਟਵਰਕ ਕ੍ਰੀਏਟ ਕਰਨ ਦੇ ਉੱਤੇ ਟਾਈਮ ਲੱਗਦਾ, ਠੀਕ ਹੈ। ਕਿਉਂਕਿ ਸਾਰੇ ਜਣੇ ਜਿੰਨੇ ਵੀ ਲੀਡਰ ਆਏ ਹੈ, ਠੀਕ ਹੈ, ਸਾਰਿਆਂ ਨੇ ਤੁਹਾਨੂੰ ਆਹੀ ਗੱਲ ਦੱਸੀ ਹੈ, ਪਰ ਹੁਣ ਤੁਸੀਂ ਵੈਸਟੀ ਦੇ ਵਿੱਚ ਆ ਗਏ ਹੋ। ਦੇਖੋ ਹੁਣ ਇਹਦੇ ਵਿੱਚ ਇੱਕ ਹੀ ਟੈਨਸ਼ਨ ਹੈ ਤੁਹਾਨੂੰ, ਸਿਰਫ ਇੱਕ ਨੈਟਵਰਕ ਕ੍ਰੀਏਟ ਕਰਨ ਦੀ ਟੀਮ ਬਣਾਉਣ ਦੀ, ਕੰਪਨੀ ਤਾਂ ਕਿਤੇ ਨਹੀਂ ਆਉਂਦੀ, ਯੈਸ, ਇਹ ਤਾਂ ਕਲੀਅਰ ਹੈ ਸਾਰਿਆਂ ਨੂੰ, ਯੈਸ, ਕਿਉਂਕਿ ਨੰਬਰ 1 ਕੰਪਨੀ ਹੈ। ਬਸ ਹੁਣ ਥੋੜ੍ਹਾ ਜਿਹਾ ਟਾਈਮ ਆਪਾਂ ਉਸੇ ਉੱਤੇ ਫੋਕਸ ਕਰਕੇ ਲਾਉਣਾ। ਦੇਖੋ ਜਿਹੜੀ ਗੱਲ ਹੁੰਦੀ ਆਪਣੇ ਘਰਦਿਆਂ ਦੀ, ਗੁਆਂਢੀਆਂ ਦੀ, ਹੈ ਨਾ, ਇਹ ਤਾਂ ਲੜਦੇ ਰਹਿੰਦੇ, ਫੁੱਲ ਤਾਂ ਸਾਨੂੰ ਵੀ ਨਹੀਂ ਪੈਂਦੇ।
ਵੀ ਜਿਹੜੇ ਆਪਣੇ ਜਿੱਥੋਂ ਆਪਾਂ ਜਿਸ ਫੈਮਿਲੀ ਤੋਂ ਆਪਾਂ ਬਿਲੋਂਗ ਕਰਦੇ ਹਾਂ ਉਹ ਲੋਕ ਕੋਈ ਬਿਜ਼ਨਸਮੈਨ ਨਹੀਂ ਹੈਗੇ ਜਿੱਥੋਂ ਆਪਾਂ, ਕਿਉਂਕਿ ਨੈਟਵਰਕ ਇੰਡਸਟਰੀ ਦੇ ਵਿੱਚ ਕੀ ਹੁੰਦਾ ਆਪਣਾ ਦਿਮਾਗ ਬੜਾ ਹੋ ਜਾਂਦਾ। ਤੁਸੀਂ 5 ਮਿੰਟ ਉਹਨਾਂ ਨਾਲ ਬਹਿ ਕੇ ਗੱਲ ਕਰੋਗੇ ਤਾਂ ਤੁਹਾਡੇ ਘਰ 'ਚ ਲੜਾਈ ਸ਼ੁਰੂ ਹੋਣੀ ਹੋਣੀ, ਕਿਉਂਕਿ ਉਹਨਾਂ ਦਾ ਦਿਮਾਗ ਬੜਾ ਹੀ ਛੋਟਾ। ਇਸ ਇੰਡਸਟਰੀ ਕੀ ਹੈ, ਇਹ ਦਿਮਾਗ ਨੂੰ ਬੜਾ ਕਰਦੀ ਹੈ, ਠੀਕ ਹੈ। ਇੱਥੇ ਆਪਾਂ ਆਡੀਅੰਸ ਤੋਂ ਥੱਲੇ ਤਾਂ ਗੱਲ ਹੀ ਨਹੀਂ ਸੋਚਦੇ, ਉਹ ਅਲਟੋ ਦੇ ਉੱਤੇ ਜਾਂਦੇ ਨੇ, ਠੀਕ ਹੈ। ਇਹ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ। ਇਹਦੇ ਨਾਲੋਂ ਵਧੀਆ ਹੈਗਾ ਵੀ ਤੁਸੀਂ ਚੁੱਪ ਕਰ ਜਾ ਕਰੋ, ਠੀਕ ਹੈ, ਮੱਥਾ ਟੇਕੋ ਉਹਨਾਂ ਨੂੰ, ਮਾਂ ਪਿਓ ਨੂੰ ਆਪਦੇ ਨੂੰ, ਠੀਕ ਹੈ, ਅਤੇ ਉਹਨਾਂ ਦੀ ਇੱਜ਼ਤ ਕਰੋ, ਠੀਕ ਹੈ, ਆਪਦੇ ਭੈਣ ਭਰਾਵਾਂ ਦੀ ਵੀ ਕਰੋ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਗਾ, ਆਪਣਾ, ਠੀਕ ਹੈ। ਅਤੇ ਜੇ ਦੇਖਿਆ ਜਾਵੇ ਆਪਣਾ ਵੀ ਕਸੂਰ ਨਹੀਂ ਹੈ ਸੁਸਾਇਟੀ ਦਾ, ਕਿਉਂਕਿ ਇੱਥੇ ਉਹਦੀ ਤੋਂ ਥੱਲੇ ਗੱਲ ਹੁੰਦੀ ਨਹੀਂ। ਪਹਿਲਾਂ ਤਾਂ ਸਾਨੂੰ ਵੀ ਐਂ ਲੱਗਦਾ ਹੁੰਦਾ ਸੀਗਾ ਵੀ ਜਦੋਂ ਵੀ ਕਿਵੇਂ ਉਹਦੇ ਉਹਦੇ ਲੋਕ ਉਹੀ ਤਾਂ ਝੂਠ ਝਾੜ ਮਾਰੇ ਜਾਂਦੇ। ਹੁਣ ਜਦੋਂ 10 ਤਰੀਕ ਨੂੰ ਖਾਤੇ 'ਚ ਮੈਸੇਜ ਆਉਂਦਾ ਉੱਥੇ ਮੈਂ ਤਾਂ ਰੋਟੀ ਖਾਂਦਾ ਨਹੀਂ, ਕਿਉਂਕਿ ਸੈਟਮੈਂਟ ਇਹੀ ਹੁੰਦੀ ਹੈ, ਠੀਕ ਹੈ, ਵੀ ਪੈਸੇ ਆਉਂਦੇ ਬੰਦੇ ਨੂੰ ਖੁਸ਼ੀ ਹੁੰਦੀ ਹੈ ਨਾ, ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈ, ਠੀਕ ਹੈ। ਤਾਂ ਦੋਸਤੋ ਸਭ ਤੋਂ ਬੜੀ ਗੱਲ ਜਿੱਥੇ ਆਪਾਂ ਨੂੰ ਦੱਸਿਆ ਜਾਂਦਾ ਟਾਈਮ ਫਰੀਡਮ ਇਹਦੇ ਵਿੱਚ ਮਿਲਦਾ, ਮਨੀ ਫਰੀਡਮ ਮਿਲਦਾ। ਤਾਂ ਦੋਸਤੋ ਮੈਂ ਪਿਛਲੇ 3 ਮਹੀਨਿਆਂ ਤੋਂ ਕੰਮ ਨਹੀਂ ਕਰ ਪਾਇਆ, ਕਿਉਂਕਿ ਮੇਰੇ ਫਾਦਰ ਸਾਹਿਬ ਜਿਹੜੇ ਕਿ ਬਿਮਾਰ ਹੋ ਗਏ ਸੀ ਤਾਂ ਉਹਨਾਂ ਨੂੰ ਮੈਂ ਲੈ ਕੇ ਫਿਰਦਾ ਰਿਹਾ। ਉਹ ਮੇਰੇ ਫਾਦਰ ਸਾਹਿਬ ਜਿਹੜੇ ਕਿ ਬਿਮਾਰ ਹੋ ਗਏ ਸੀ ਤਾਂ ਉਹਨਾਂ ਦੀ ਮੈਂ ਲੈ ਕੇ ਉਹਨਾਂ ਨੂੰ ਫਿਰਦਾ ਰਿਹਾ, ਕਦੇ ਕਿਸੇ ਹੋਸਪਿਟਲ, ਕਦੇ ਕਦੇ, ਪਰ ਫਿਰ ਵੀ ਉਹ ਐਕਸਪਾਇਰ ਹੋ ਗਏ, ਜਿਹੜਾ ਕਿ ਨਹੀਂ ਬਚੇ ਸੀ, ਬਹੁਤ ਇਲਾਜ ਕਰਵਾਇਆ। ਪਰ ਇੱਕ ਚੀਜ਼ ਮੈਂ ਨੋਟ ਕੀਤੀ, ਉਸ ਤੋਂ ਬਾਅਦ 3 ਮਹੀਨੇ ਜਦੋਂ ਮੇਰੇ ਤੋਂ ਕੰਮ ਨਹੀਂ ਹੋਇਆ ਅਤੇ ਸਾਡੇ ਛੋਟੇ ਬਿੱਲ ਦਾ ਬੇਟਾ ਸੀ ਉਹਦਾ ਵਿਸ਼ ਜੈਪੁਰ ਤੋਂ ਓਪਰੇਸ਼ਨ ਕਰਵਾ ਕੇ ਲਏ ਅਤੇ ਲਗਭਗ ਉਹਦੇ ਵੀ ਕਾਫੀ ਸਾਡੇ 'ਤੇ ਯਾਨੀ ਕਿ 10-11 ਲੱਖ ਰੁਪਏ ਖਰਚਾ ਸਾਡਾ ਸਾਰਾ ਆ ਗਿਆ। ਪਰ ਮੈਂ ਇੱਕ ਚੀਜ਼ ਦੇਖੀ ਵੀ ਮੈਂ ਕੰਮ 'ਤੇ ਨਹੀਂ ਗਿਆ 3 ਮਹੀਨੇ ਅਤੇ ਫਿਰ ਵੀ ਜਿਹੜਾ ਮੇਰਾ ਚੈੱਕ ਸੀਗਾ ਉਹ ਥੱਲੇ ਹੀ, ਜਦੋਂ ਵੀ ਮੈਂ ਚੈੱਕ ਕਰਦਾ ਸੀਗਾ ਤਾਂ ਮੇਰੇ ਅਕਾਊਂਟ ਦੇ ਵਿੱਚ ਪੈਸੇ ਆ ਗਏ। ਤਾਂ ਉਸ ਤੋਂ ਮੈਨੂੰ ਇਹ ਪ੍ਰੂਫ ਹੋਇਆ ਵੀ ਯਾਰ ਇਹ ਇੰਡਸਟਰੀ ਆਪਾਂ ਨੂੰ ਕੀ ਦੇ ਸਕਦੀ ਹੈ, ਜੋ ਆਪਾਂ ਸੋਚ ਨਹੀਂ ਸਕਦੇ ਉਹ ਇੰਡਸਟਰੀ ਆਪਾਂ ਨੂੰ ਇਹ ਦੇ ਸਕਦੀ। ਹੋਰ ਕੋਈ ਵੀ ਇੰਡਸਟਰੀ ਤੁਸੀਂ ਕਿਤੇ ਜੋਬ ਕਰ ਲਓ, ਚਾਹੇ ਤੁਹਾਨੂੰ 1 ਲੱਖ ਰੁਪਏ ਮਹੀਨਾ ਕਿ ਉਹਨੂੰ ਦਿੰਦਾ ਹੋਵੇ, ਕੋਈ 5 ਲੱਖ ਦਿੰਦਾ ਹੋਵੇ, ਪਰ ਉਹਨਾਂ ਚ ਕਰੀਏ ਜਿੰਨਾ ਚਿਕਰ ਤੁਸੀਂ ਕਰਦੇ ਹੋ, ਠੀਕ ਹੈ। ਸਪੋਜ਼ ਕਰੋ ਅੱਜ ਮੈਂ ਜੋਬ ਕਰਦਾ ਹੁੰਦਾ, ਚਾਹੇ ਮੈਂ 50,000 ਕਮਾਉਂਦਾ, ਚਾਹੇ ਮੈਂ 1 ਲੱਖ ਕਮਾਉਂਦਾ, ਪਰ ਜੇ ਮੈਂ ਉਸ ਬੰਦੇ ਦੇ ਕੰਮ 'ਤੇ 3 ਮਹੀਨੇ ਨਾ ਜਾਂਦਾ ਕੀ ਉਹ ਪੈਸੇ ਦਿੰਦਾ? ਨਾ, ਨਹੀਂ। ਸਿਰਫ ਇੱਕੋ ਹੀ ਇੰਡਸਟਰੀ ਹੈ, ਨੈਟਵਰਕ ਇੰਡਸਟਰੀ ਹੈ ਦੋਸਤੋ, ਜਿਹੜੀ ਕਿ ਆਪਣੇ ਡ੍ਰੀਮ ਨੂੰ ਪੂਰਾ ਕਰਦੀ ਹੈ, ਠੀਕ ਹੈ, ਅਤੇ ਟਾਈਮ ਫਰੀਡਮ ਵਿੱਚ ਮਨੀ ਫਰੀਡਮ ਦਿੰਦੀ ਹੈ, ਪਰ 5 ਸਾਲ ਲਾਉਣ ਤੋਂ ਬਾਅਦ। ਯੈਸ, ਤਾਂ 5 ਸਾਲ ਪੂਰੇ ਜਿਹੜੇ ਕਿ ਆਪਾਂ ਲਾਉਣੇ ਹਾਂ, ਕਿਉਂਕਿ ਇਸ ਬਿਜ਼ਨਸ ਦੇ ਵਿੱਚ ਵੀ ਮੈਂ ਦੇਖਿਆ ਹੈਗਾ ਵੀ ਤੁਹਾਨੂੰ ਛੋਟੀਆਂ ਛੋਟੀਆਂ ਨਾ ਆਦਤਾਂ ਪਾਉਣੀਆਂ ਪੈਣਗੀਆਂ ਆਪਣੇ ਸਰੀਰ ਨੂੰ, ਠੀਕ ਹੈ। ਜਿਵੇਂ ਤੁਹਾਡਾ ਪੇ ਆਊਟ ਬਣਿਆ 1,000 ਰੁਪਏ ਦਾ, ਤਾਂ ਤੁਸੀਂ ਉਹਦੇ ਵਿੱਚੋਂ ਕੋਈ ਆਈਟਮ 200 ਰੁਪਏ ਦੀ ਖਰੀਦ ਕੇ ਲੈ ਕੇ ਆਓ, ਕਿਸੇ ਦਾ 5,000 ਦਾ ਬਣਿਆ ਤਾਂ 1,000 ਰੁਪਏ ਦਾ ਆਈਟਮ ਖਰੀਦ ਕੇ ਲੈ ਕੇ ਆਵੇ। ਇਸੇ ਤਰ੍ਹਾਂ ਛੋਟੀਆਂ ਛੋਟੀਆਂ ਆਦਤ ਪਾਓ, ਪਹਿਲੇ ਦਿਨ ਤੁਸੀਂ ਉਹਦੀ ਛਾਲ ਮਾਰ ਦਿਓ, ਉੱਥੇ ਕਰ ਸਕਦੇ ਛੋਟੀ ਛੋਟੀ ਆਦਤ ਪਾਓ। ਹੁਣ ਮੈਂ ਤੁਹਾਨੂੰ ਇੱਕ ਆਦਤ ਦੀ ਗੱਲ ਦੱਸਦਾ ਵੀ ਆਦਤ ਕੀ ਹੁੰਦੀ ਹੈ। ਇਹ ਇੱਕ ਵਾਰੀ ਮੈਂ ਮੇਰੀ ਮਿਸਿਜ ਮੈਨੂੰ ਕਹਿੰਦੀ ਵੀ ਕਹਿੰਦੀ ਐਂ ਕਰ, ਮੇਰਾ ਨਾ ਆਹ ਸੂਟ ਹੈਗਾ ਅਤੇ ਤੁਸੀਂ ਨਾ ਆਪਣੇ ਟੈਲਰ ਤੋਂ ਜਿਹੜਾ ਕਿ ਕਰਾ ਕੇ ਲਿਆਉਣਾ, ਠੀਕ ਕਰਾਉਣਾ ਸੀ, ਰੱਬ ਜਾਣੇ ਉਹਦਾ ਕੀ ਕਰਾਉਣਾ ਸੀ, ਮੈਨੂੰ ਵੀ ਨਹੀਂ ਪਤਾ। ਅਤੇ ਮੈਂ ਗਿਆ ਸਾਥੇ ਅਤੇ ਲਗਭਗ ਜਿਹੜਾ ਟੈਲਰ ਸੀ ਵਿਚਾਰਾ, ਉਹਦੀ ਉਮਰ ਹੋਣੀ ਹੈ ਲਗਭਗ 60-62 ਸਾਲ, ਅਤੇ ਹੁਣ ਇੰਨੀ ਭੀੜ ਹੁੰਦੀ ਉਹਨਾਂ ਕੋਲ ਰਹਿਵਾਂ ਦੇ ਟਾਈਮਾਂ 'ਚ ਨਾ, ਨਹੀਂ ਕਿਤੇ ਵਿਚਾਰੇ ਤੋਂ ਕੋਈ ਉਹਦਾ ਇੱਕ ਲੇਡੀਜ਼ ਉੱਥੇ ਆਈ ਕਿ ਉਹਦਾ ਕੋਈ ਪ੍ਰੋਬਲਮ ਹੋ ਗਈ ਸੂਟ ਨੂੰ, ਯਾਨੀ ਕਿ ਪੂਰਾ ਬਣਿਆ ਨਹੀਂ ਕਿ ਛੋਟਾ ਰਹਿ ਗਿਆ, ਰੱਬ ਜਾਣੇ ਕੀ ਹੋ ਗਿਆ। ਫਿਰ ਅੱਧਾ ਘੰਟਾ 1.5 ਘੰਟਾ ਉਸ ਬੁੜੀ ਨੇ ਉਹਦੀ ਇੰਨੀ ਜ਼ਬਰਦਸਤ ਕਲਾਸ ਲਾਈ ਬੰਦੇ ਦੀ ਵੀ ਮੈਂ ਕਹਿੰਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਤੇ ਜਦੋਂ ਉਹ ਜਾਂਦੀ ਰਹੀ ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਅੰਕਲ ਯਾਰ ਮੈਂ ਕਿਹਾ ਹੱਦ ਹੋ ਗਈ, ਇਹ ਇੰਨਾ ਬੋਲੀ ਕਿ ਤੂੰ ਕੁਛ ਵੀ ਨਹੀਂ ਕਿਹਾ। ਕਹਿੰਦਾ ਪੁੱਤ ਮੈਨੂੰ ਹੁਣ ਆਹ ਪੈ ਗਈ। ਤਾਂ ਦੋਸਤੋ ਇਹ ਜਿਹੜੀ ਆਦਤ ਹੈਗੀ ਹੈ ਇਹੀ ਇਨਸਾਨ ਨੂੰ ਅੱਗੇ ਲੈ ਕੇ ਜਾਂਦੀ ਹੈ। ਆਦਤ 2 ਪ੍ਰਕਾਰ ਦੀ ਹੁੰਦੀ ਹੈ, ਇੱਕ ਚੰਗੀ ਹੁੰਦੀ ਹੈ, ਇੱਕ ਮਾੜੀ ਹੁੰਦੀ ਹੈ। ਤਾਂ ਤੁਸੀਂ ਆਪਦੇ ਸਰੀਰ ਨੂੰ ਚੰਗੀ ਆਦਤ ਪਾਓ, ਠੀਕ ਹੈ। 200 ਰੁਪਈਆ, 500 ਰੁਪਈਆ, ਜਿਵੇਂ ਜਿਵੇਂ ਤੁਹਾਡਾ ਚੈੱਕ ਵੱਧਦਾ ਜਾਂਦਾ ਉਹ ਤੁਹਾਡੇ ਜਿਹੜੇ ਛੋਟੇ ਛੋਟੇ ਡ੍ਰੀਮ ਹੁੰਦੇ ਆ ਨਾ, ਫਿਰ ਉਹ ਪੂਰੇ ਹੋਣਾ ਸਾਡਾ ਤੁਹਾਡੇ ਸਰੀਰ ਨੂੰ ਆਦਤ ਪੈ ਜਾਂਦੀ ਹੈ ਪੈਸੇ ਕਮਾਉਣ ਦੀ। ਹੁਣ ਸਾਨੂੰ ਅੱਜ ਇੱਥੇ ਅਸੀਂ ਸਟਾਰਟਿੰਗ ਦਾ ਜਿਹੜਾ ਮੇਰੇ ਚੈੱਕ ਦੀ ਮੈਂ ਗੱਲ ਕਰਾਂ ਤਾਂ 80 ਰੁਪਈਆਂ ਦਾ ਹੀ ਆਇਆ ਸੀਗਾ, ਉਸ ਤੋਂ ਬਾਅਦ ਫਿਰ ਦੂਜਾ ਜਿਹੜਾ ਕੀ ਹੈ 70 ਰੁਪਈਆਂ ਦਾ ਆਇਆ ਸੀਗਾ, ਉਸ ਤੋਂ ਬਾਅਦ 3-4 ਮਹੀਨੇ ਮੈਨੂੰ ਲੱਗਦਾ ਰਾਜ ਜ਼ਿਲ੍ਹਾ, ਉਸ ਤੋਂ ਬਾਅਦ ਕੰਮ ਨਹੀਂ ਕੀਤਾ ਤਾਂ 100 ਦਾ 150 ਦਾ, ਫਿਰ ਕਰਦੇ ਕਰਦੇ 1900 ਦਾ, ਫਿਰ 2000 ਦਾ, 5000 ਦਾ, 10000 ਦਾ, ਅਤੇ ਹੁਣ ਜਿਹੜਾ ਹਾਈਐਸਟ ਚੈੱਕ ਹੈਗਾ ਮੇਰਾ 1,03,000 ਦਾ। ਜਿਹੜਾ ਚੱਕ ਮੇਰਾ ਐਸ ਕੀ ਆਊਗਾ ਬਿਜ਼ਨਸ ਦੇ ਅਕੋਰਡਿੰਗ, ਮੈਨੂੰ ਐਂ ਲੱਗਦਾ ਵੀ 1,25,000 ਰੁਪਏ ਦੇ ਘਰਾਂ ਕਰੂ। ਤਾਂ ਦੋਸਤੋ ਥੋੜ੍ਹੀ ਜਿਹੀ ਆਦਤ ਪਾਓ ਆਪਣੇ ਸਰੀਰ ਨੂੰ, ਠੀਕ ਹੈ। ਤਾਂ ਹੁਣ ਮੈਂ ਬੜਾ ਲੰਮਾ ਟਾਈਮ ਗੱਲ ਨਹੀਂ ਕਰਨਾ ਕਿਉਂਕਿ ਦਿਲਜੀਤ ਸਰ ਸ਼ਾਇਦ ਜੇ ਕਰੀ ਜਾਂਦੇ ਮੈਨੂੰ ਕੁੜੀਆਂ ਨੂੰ। ਤਾਂ ਦੋਸਤੋ ਮੈਂ ਤੁਹਾਡੇ ਗੱਲ ਕਹੀ ਸੀ ਵੀ ਮੈਂ
ਸਿੰਗਰ ਬਣਨਾ ਚਾਹੁੰਦਾ ਸੀ, ਨਹੀਂ ਤਾਂ ਫਿਰ ਬਹੁਤ ਸਾਰੇ ਲੋਕਾਂ ਨੂੰ ਭੁਲੇਖੇ ਲੱਗ ਜਾਣਾ ਵੀ ਯਾਰ ਉਹੀ ਬੰਦਾ ਥੱਕ ਗਿਆ ਹੈ ਨਾ। ਅਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਇੱਕ ਸ਼ਬਦ ਦੋ ਚਾਰ ਟਾਈਮ ਮੈਂ ਜ਼ਰੂਰ ਸੁਣਾਉਣਾ। ਇੱਕ ਮੇਰਾ ਫੇਵਰੇਟ ਸੌਂਗ ਹੁੰਦਾ ਸੀ, ਮੇਰਾ ਫੇਵਰੇਟ ਸੌਂਗ ਹੁੰਦਾ ਸੀ ਜਿਸ ਦੇ ਵਿੱਚ ਮੈਂ ਫਸਟ ਡਿਵੀਜ਼ਨ 'ਤੇ ਆਇਆ ਸੀ, ਜੀਵਨ ਦਾ ਕਾਲਜ ਦੇ ਵਿੱਚ ਪ੍ਰਾਈਜ਼ ਮਿਲਿਆ ਸੀ ਮੈਨੂੰ, ਠੀਕ ਹੈ। ਉਹਦੀ ਸਿਰਫ ਚਾਰ ਲਾਈਨਾਂ ਕਿਉਂਕਿ ਟਾਈਮ ਘੱਟ ਆ, ਫਿਰ ਨੈਕਸਟ ਆਪਾਂ ਜ਼ਿਆਦਾ ਸੁਣਾਵਾਂਗੇ, ਠੀਕ ਹੈ। ਮੰਮੀ ਜੀ ਡੈਡੀ ਦੇ ਨਾਲ ਲੜਦੀ ਰਹਿੰਦੀ ਹੈ, ਵਿਆਹ ਮੇਰੇ ਦੀਆਂ ਗੁਪਤ ਮੀਟਿੰਗਾਂ ਕਰਦੀ ਰਹਿੰਦੀ ਹੈ, ਹੈ ਵੇ ਸੱਚੀ ਕਰਦੀ ਰਹਿੰਦੀ ਹੈ, ਮਰ ਜੂੰਗੀ।